आई होप सारे वधिया होंगे। अज असी आए हैं सूद फार्म जो कि हुशियारपुर के इतने आए हैं। इतने काफ़ी डॉग्स वगैरह होंगे इतने सूद फार्म के डॉग्स हो गए, होर भी काफ़ी तरह के एनीमल्स है, काफ़ी जानवर है इतने। चलो आप एक्सप्लोर करिए इतने तो अंकल नाल पहला गल कर। सानू पास मिल गया है, ਇਹਦਾ मतलब कि आप अंदर जा सकते हैं, तो बिल्कुल फ्री है ना अंकल जी? कोई पैसा नहीं लगना, सब कुछ फ्री है बच्चों ने देखने लिए। अगर ਤੁਹਾਨੂੰ किसी भी डॉग वगैरह की लोड है या कोई भी उसे खरीदना चाहते हैं तो सकते हैं, आगे कॉन्टैक्ट कर दियो। डिस्क्रिप्शन में मैं नंबर पा दूंगा अंकल का, तो जिन्हें भी कोई भी डॉग या कोई भी पक्षी लेना होगा अंकल के नाल सीधे फोन से कॉन्टैक्ट कर सकते। अच्छा जी, ये पैंदा कितना काफ़ी शांत जिहा सुभाਅ ਇਹਦਾ। शांत भाई ये ਹੁੰਦੇ वैसे थोड़े खतरनाक है, पर ਹੁੰਦੇ थोड़े सुस्ती खोर है। इंग्लिश पॉइंटर है, ठीक है जी। ਤੁਸੀਂ ਜਿੱਦਾਂ ਕਿ ਵੀਡੀਓ ਦੇਖ ਸਕਦੇ ਆ, ਕਾਫੀ ਲੋਕ ਇੱਥੇ ਆਏ ਹੋਏ ਆ ਵਿਜ਼ਿਟ ਕਰਨ। ਅੱਜ ਸੰਡੇ ਦਾ ਦਿਨ ਆ ਤੇ ਰੋਡ ਨਾ बस है तो सही कर गया। स्टेशन भी देखो तुम डॉग कार्टून ਦੇ ਵਿੱਚ ਤੁਸੀਂ ਦੇਖਿਆ। ਹਾਂਜੀ ਰਿਜੀ ਰਿਜੀ ਦਾ ਕੁੱਤਾ ਹੈ। ਹਾਂ ਰਿਜੀ ਰਿਜੀ ਦਾ ਕੁੱਤਾ। ਆ ਲੈ ਆ ਜਰਮਨ ਨੈਪਡ पर्शियन कैट भी इतने हैगी है, बड़ी सोहनी कैट है। क्लोज करके दिखाओ माड़ा जी। देसी कबूतर है, देसी कबूतर बड़े। देसी कबूतर देखो जी, देसी कबूतर ओपरा ਇੱਥੇ ਮਾਹੌਲ ਬਹੁਤ ਹੀ ਵਧੀਆ ਆ, ਚਾਰੋਂ ਪਾਸੇ ਹਰਿਆਲੀ ਆ, ਐਟਮੋਸਫੇਅਰ ਬਹੁਤ ਹੀ ਵਧੀਆ ਆ। ਸੰਡੇ ਤੁਸੀਂ ਆਓਗੇ ਤਾਂ ਮੇਰੇ ਹਿਸਾਬ ਨਾਲ ਬਹੁਤ ਵਧੀਆ ਤੁਹਾਡਾ ਦਿਨ ਜਾਣਾ। फैमिली ਨੂੰ ਲੈ ਕੇ ਆਓ ਸੰਡੇ ਜਿੱਦਾਂ ਮਰਜ਼ੀ, ਆਪਣੀ ਫੈਮਿਲੀਜ਼ ਦੇ ਨਾਲ ਆਓ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਉਹਨਾਂ ਨੂੰ ਦਿਖਾਓ। फैमिली प्लेस ਆ ਬਹੁਤ ਵਧੀਆ। देसी
ਪਹਾੜੀ ਬੱਕਰੀਆਂ ਵੀ ਹੈਗੀਆਂ ਬਹੁਤ ਹੀ ਸੋਹਣੀਆਂ। ਬਾਰਬਰੀ ਬੱਕਰੀ ਹੈ। ਹਾਂਜੀ ਉਹ ਲੱਗੇ ਹੈਗੇ ਆ ਜੀ ਈਮੂ ਕਹਿੰਦੇ ਇਹਨਾਂ ਨੂੰ। ਇਹਨਾਂ ਦਾ ਜਿਹੜਾ ਐਗ ਹੁੰਦਾ ਨਾ ਉਹ ਬਹੁਤ ਬੈਨੀਫਿਸ਼ੀਅਲ ਹੁੰਦਾ ਵਾ। ਉਹ ਮੈਡੀਸਨ ਦੇ ਵਿੱਚ ਵੀ ਉਹਨਾਂ ਦਾ ਮੇਰੇ ਖਿਆਲ ਨਾਲ ਯੂਜ਼ ਹੁੰਦਾ ਆ। ਕਾਫੀ ਵੱਡੇ ਆ, ਮੈਨੂੰ ਤਾਂ ਡਰ ਲੱਗ ਰਿਹਾ ਇਹਨਾਂ ਨੂੰ। ਅੱਗੇ ਮੈਂ ਤੁਹਾਨੂੰ ਦਿਖਾਉਣ ਲੱਗਾ ਟਰਕੀ। ਆਹ ਦੇਖੋ ਟਰਕੀ ਕਿੰਨਾ ਸੋਹਣਾ, ਕਿੱਦਾਂ ਇਹਨੇ ਆਪਣੇ ਪਾਰ ਫੈਲਾਏ ਪਏ ਆ। ਕਿੱਦਾਂ ਨਿਕਲ ਕੇ ਬਾਹਰ ਆ ਗਈ ਹੈ। ਆਜੋ ਆਜੋ। ਵਾਈਟ ਟਰਕੀ ਵੀ ਹੈਗੇ ਆ। ਬੜੀ ਕੜਕਨਾਥ ਵੀ ਹੈਗਾ ਆ। ਇਹ ਕਾਫੀ ਬੈਨੀਫੀਸ਼ੀਅਲ ਹੁੰਦਾ ਕੜਕਨਾਥ। ਇਹਦੇ ਜਿਹੜਾ ਮੀਟ ਹੁੰਦਾ ਵਾ ਇਹ ਕੋਲੇਸਟ੍ਰੋਲ ਫ੍ਰੀ ਹੁੰਦਾ ਸ਼ਾਇਦ, ਤੇ ਇਹਦਾ ਮੀਟ ਵੀ ਥੋੜਾ ਬਰਾਊਨ ਹੁੰਦਾ ਹੈ ਹਨਾ, ਬਰਾਊਨ ਹੁੰਦਾ, ਕਾਲਾ ਹੁੰਦਾ ਵਾ, ਜੋ ਕਿ ਹਾਰਟ ਵਾਸਤੇ ਬਹੁਤ ਵਧੀਆ ਹੁੰਦਾ ਹੈ। ਕਾਫੀ ਜ਼ਿਆਦਾ ਇੱਥੇ ਹੈਗੇ ਆ। ਤੁਹਾਨੂੰ ਇਹ ਗੰਜੀ ਧੋਣ ਵਾਲੇ ਮੁਰਗੇ ਆ ਜੀ। ਦੇਖੋ ਜੀ ਬੜੇ ਡਿਫਰੈਂਟ ਆ ਨਾ ਇਹ। ਮਾੜਾ ਜ਼ੂਮ ਕਰ ਇਹਨੂੰ। ਹਾਂ ਇਹ ਵੈਕਸ ਕਰਾਈ ਹੋਆ ਵੈਕਸ। ਉਹ ਬਲੂ ਕਲਰ ਦਾ ਉਹ ਦੇਖ, ਉਹਦੇ ਬਲੂ ਕਲਰ ਦੇ ਪਰ ਉਹ ਦੇਖ। ਸਾਨੂੰ ਸਾਰਾ ਟੂਰ ਕਰਾਇਆ ਇੱਥੇ ਦਾ। ਤੇਰਾ ਨਾਮ ਕੀ ਹੈ? ਜਤੀ ਨਾਮ ਆ ਮੁੰਡੇ ਦਾ, ਬਹੁਤ ਵਧੀਆ ਮੁੰਡਾ ਹੈ। ਚਲੋ ਆ ਜਾਓ। ਆ ਜਾਓ। ਈਮੂ ਹੈ ਤੂੰ ਦੇਖੋ ਕਿੰਨਾ ਵੱਡਾ ਨਾ, ਕਾਫੀ ਵੱਡਾ ਹੈ। ਈਮੂ ਅਗਰ ਹੈ ਉਹ ਸਪੀਡ ਵੀ ਹੈਗੀ ਹੈ ਡਰੋਨ। ਅੱਜ ਆਪਾਂ ਵਿਜ਼ਿਟ ਕਰਿਆ ਸੂਰ ਫਾਰਮ। ਬੜਾ ਵਧੀਆ ਲੱਗਿਆ ਨਾ, ਬਹੁਤ ਵਧੀਆ ਬਹੁਤ ਵਧੀਆ ਫੁੱਲ ਇੰਜੋਏ ਕੀਤਾ, ਪੂਰਾ ਮਜ਼ਾ ਆਇਆ। ਮੇਰਾ ਸਾਰੇ ਵਿਊਅਰਸ ਨੂੰ ਇਹੀ ਆ ਕਿ ਸਾਡਾ ਚੈਨਲ ਵੱਧ ਤੋਂ ਵੱਧ
ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ। ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਆ। ਤਦ ਤੱਕ ਲਈ ਗੁੱਡ ਬਾਏ।